ਡਿੱਗ ਪੈਣਾ ਹੀ ਜਾਨ ਨਿੱਕਾ ਜਿਹਾ ਡੱਬੇ ਵੀ ਆ ਚੁੱਕੇ ਆ ਫੁੱਟ ਵੀ ਦਿੱਤੇ ਗਏ ਨਵੇਂ ਗਾਈਸ ਕਾਫੀ ਪੀ ਲਓ ਨੋ ਸ਼ੂਗਰ ਪੀ ਲਓ ਭਾਗ ਆਪਣੀ ਹੁੰਦੀ ਨਾ ਚੱਲੇ ਉਹ ਪਰ ਖੁੱਲਿਆ ਗਾ ਆ ਜਾਨ ਸਾਡੀ ਰੋਸ਼ਨੀ ਇੱਕ ਜਾਨ ਕੇ ਜਾਨ ਮਾਰੇ ਸਾਡੇ ਘਰ ਇਦਾਂ ਰੌਲਾ ਪਿਆ ਹੁੰਦਾ ਜਿੱਦਾਂ ਅਸੀਂ ਵਿਆਹ ਦੇ ਚੱਲੇ ਵਾਕਿਆ ਜੇ ਵਿਆਹ ਦੇ ਬੰਦ ਸੀ ਪਸਾਂਗ ਤੋਂ ਪਹਿਲਾਂ ਸਾਡੇ ਘਰੇ ਹੁੰਦੀ ਆ ਲੜਾਈ ਉਹ ਪਹਿਲੇ ਨੰਬਰ ਤੇ ਆ ਉਦਾਂ ਹੀ ਕਹਿਣਾ ਸਾਡੇ ਕੋਲ ਟਾਈਮ ਨਹੀਂ ਹੈਗਾ ਪਰ ਅਸੀਂ ਲੜਨ ਲਈ ਅਸੀਂ 15 20 ਮਿੰਟ ਖਰਾਬ ਕਰਦੇ ਚੱਲ ਆਪਾਂ ਪੀ ਪੀ ਤੇ ਚੱਲੀ ਆ ਜਾ ਕੀ ਕਹਿੰਦੇ ਤੁਸੀਂ ਹਾਂਜੀ ਠੀਕ ਹੈ ਭਾਜੀ ਹਰਮੀਰ ਵੀ ਪੁੱਛਣ ਲਈ ਕਹਿੰਦੀ ਵੀ ਹੁਣ ਜਾ ਕੇ ਇੱਥੇ ਇੱਥੇ ਲੜਦੇ ਹੁੰਦੇ ਜੇ ਅੱਛਾ ਤੇ ਪਰਦੇ ਨੂੰ ਹਾਂ ਹਾਂ ਕਹਿੰਦਾ ਹਾਂ ਕਰੀ ਮੈਂ ਛੇਤੀ ਤਾਂ ਦੱਸ ਵੀ ਪੂਰਾ ਲੜਦਾ ਮੈਂ ਸੇਮ ਹੀ ਆ ਬਾਅਦ ਫਿਰ ਮਾਰ ਕੇ ਨਾ ਗੱਲ ਹੁੰਦੀ ਹਾਂ ਤੇ ਉਹ ਵੀ ਕਹਿੰਦੀ ਵੀ ਹੁਣ ਵੀ ਲੜ ਰਹੇ ਨੇ ਸੁਧਰ ਗਏ ਅੱਛਾ ਮੈਂ ਹਾਂ ਤੇ ਬਾਕੀ ਨਾ ਨਹੀਂ ਥੋੜਾ ਥੋੜਾ ਲੜ ਲੈਂਦਾ ਕਿ ਥੋੜਾ ਥੋੜਾ ਲੜਨ ਵਾਲਾ ਅਧਿਕਾਰ ਮੈਂ ਲੜ ਰਿਹਾ ਹਾਂ ਪੂਰਾ ਹੀ ਇੱਥੇ ਵਿਚਾਰਾ ਨਹੀਂ ਅਜੇ ਤੱਕ ਉਹ ਸਾਡੇ ਚਲੋ ਬਾਬਾ ਜੀ ਦਾ ਨਾਮ ਸੁਣਿਆ ਜਾ ਰਿਹਾ ਵਾ ਸੌਰੀ ਬਾਬਾ ਜੀ ਅਸੀਂ ਉੱਚੀ ਬੋਲਨੇ ਆ ਸਾਡੇ ਡੱਬੇ ਵੀ ਆ ਚੁੱਕੇ ਆ ਇੱਕ ਅਸੀਂ ਜਾਵਾਂਗੇ ਗੁਰੂ ਘਰੇ ਇੱਕ ਹੈਗਾ ਆਪਣੇ ਢਿੱਡ ਚ ਪਾਉਣ ਨੂੰ ਆਪਾਂ ਰੰਗ ਹੀ ਮਗਾਉਣਾ ਉਹਦੇ ਨਾਲ ਛੇ ਪੈਰ ਲਵਾਉਣੇ ਆ ਚਲੋ ਸਿਰ ਤੇ ਮੱਥਾ ਟੇਕੋ ਉਹ ਨਹੀਂ ਬਹੁ ਮੈਨੂੰ ਪਤਾ ਇੱਥੇ ਕਿੱਥੇ ਹੁੰਦਾ ਮੈਨੂੰ ਮੈਂ ਹੀ ਪੁੱਛਿਆ ਹੀ ਨਹੀਂ ਕਿਸੇ ਨੂੰ ਨਾ ਇਹ ਚੀਜ਼ ਯਾਰ ਆਹ ਮੈਨੂੰ ਕੁੜਤਾ ਪਜਾਮਾ ਕਿਦਾਂ ਲੱਗਣ ਦੇ ਉਹ ਗ੍ਰੋਸਰੀ ਸਟੋਰ ਤੋਂ ਮਿਲ ਜਾਣਾ ਸੀਗਾ ਹਾਂ ਗ੍ਰੋਸਰੀ ਤੋਂ ਕੁੜਤਾ ਪਜਾਮਾ ਕਿਦਾਂ ਲੱਗਣ ਦੇ ਮੈਨੂੰ ਬਹੁਤ ਸੋਹਣਾ ਇਹਨੂੰ ਮੈਂ ਸਿਫਤ ਨੂੰ ਕੀ ਪਾਈਏ ਯਾਰ ਉਹਨੇ ਸ਼ੂਜ਼ ਪਾ ਦਿਏ ਨਾਲ ਚਲ ਆ ਸੋਹਣੇ ਹਾਂ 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 ਕੋਲਡ ਹੋਇਆ ਨਾ ਉਹ ਪਰ ਨਾ ਜ਼ਿਆਦਾ ਤੇ ਸਮੈਲ ਨਾ ਜਾਵੇ ਨੱਕ ਲੱਗ ਗਿਆ ਹੈ ਅਰੇ ਕਾ ਪਪਾ ਵਨ ਪੰਪ ਬੱਚ ਸਿਰ ਤੋਂ ਕਿੱਥੇ ਚੱਲਿਆ ਪੁੱਤ ਅੱਜ ਬਣਾ ਰਿਹਾ ਇੱਦਾਂ ਹੀ ਲਾਦਾ ਕਲਿੱਪ ਜਿਹਾ ਹਾਂ ਹਾਂ ਸੈੱਟ ਕਰ ਦੇ ਜਿੱਦੋਂ ਨਹੀਂ ਪਾ ਪੁੱਤ ਲੈ ਮੈਂ ਪਾਦਾ ਚਲੋ ਮੇਰਾ ਪੁੱਤ ਆਪਾ ਨੂੰ ਨਹੀਂ ਇਹ ਪੀ ਪੀ ਜਾਣਾ ਨਾ ਉੱਥੇ ਉੱਥੇ ਗੁੱਡ ਬੱਚਾ ਸ਼ੋ ਹਾਂ ਗੁੱਡ ਬੱਚਾ ਬਣ ਕੇ ਰਹੀ ਹੈ ਠੀਕ ਹੈ ਮੈਂ ਤਾਂ ਗੁੱਡਿਆ ਪਾਪਾ ਵਾਂਗੂ ਬਹੁਤ ਉਹ ਵਾਓ ਸੀ ਤੂੰ ਦੀਆਂ ਜਾਬਾਂ ਕਿੰਨੀਆਂ ਸੋਹਣੀਆਂ ਜਰਾਬਾ ਉਹ ਨਹੀਂ ਲੱਭੇ ਯਾਰ ਦੂਜੇ ਸ਼ੂਜ਼ ਹੈਗੇ ਮੈਨੂੰ ਕੋ ਜਾਨ ਕਿੱਥੇ ਚੱਲੀ ਆ ਚਲੋ ਆਜੋ ਜਾਨ ਖੜਾਓ ਬਰਾ ਬਾਬਾ ਜੀ ਨੂੰ ਮੱਥਾ ਟੇਕ ਕੇ ਜਾਣਾ ਪੁੱਤੂ ਘਰੋਂ ਪਹਿਲੋ ਤੁਸੀਂ ਓਕੇ ਬੂਟ ਪਾ ਲਿਆ ਚਲੋ ਤੂੰ ਨਿੱਕਾ ਬੱਚਾ ਚੱਲ ਨਿੱਕੂ ਚਲੋ ਸਿੱਧੂ ਬਾਬਾ ਜੀ ਨੂੰ ਬਾਬਾ ਜੀ ਨੂੰ ਮੱਥਾ ਟੇਕੋ ਪਹਿਲੋ ਚਲੋ ਬਾਬਾ ਜੀ ਸਿੱਧ ਤੇ ਬੌਸ ਬਣਿਆ ਹੀ ਪੂਰਾ ਜਾਨ ਕਿੱਥੇ ਚੱਲਿਆ ਵਾ ਜਾਨ ਬਾਏ ਕਹਿੰਦੇ ਪਹਿਲਾਂ ਮੇਰਾ ਫੋਟੋ ਸ਼ੂਟ ਕਰੋ ਹਾਂ ਸਿਫਤ ਜਾਨ ਕੌਣ ਪਾਪਾ ਚਾਚੂ ਹਾਂ ਲੈ ਪੁੱਤ ਕਹਿੰਦੇ ਪਾਪਾ ਨੇ ਨਾਲ ਫੋਟੋ ਸ਼ੂਟ ਕਰਨਾ ਸਿਫਤ ਹਾਂ ਚੱਲ ਸਿਫਤ ਇੱਦਾਂ ਖੜ ਸਹੀ ਗੱਲ ਕਿਹਾ ਵੀ ਜਨਾਨੀਆਂ ਦੀ ਤਿਆਰੀ ਨਹੀਂ ਛੇਤੀ ਖਤਮ ਹੁੰਦੀ 2 ਘੰਟੇ ਲਾਤੇ ਆ ਤੇ ਮੈਡਮ ਹਜੇ ਤਿਆਰ ਨਹੀਂ ਹੁੰਦੀ ਮੈਡਮ ਜੀ ਛੇਤੀ ਤਰਪੋ ਹੁਣ ਹਿਲ ਜੋ ਮੈਨੂੰ ਬੰਨਣੀ ਨਹੀਂ ਆਉਂਦੀ ਆ ਅਸੀਂ ਵੀ ਹੁਣ ਨਿਕਲ ਲੱਗੇ ਮਾਹੀ ਇੰਨੀ ਲੇਟ ਤਿਆਰ ਹੋ ਗਏ ਤੇ ਭਾਜੀ ਹੁਣੀ ਚਲੇ ਗਿਆ ਅਸੀਂ ਵੀ ਚੱਲਦੇ ਆ ਫਿਰ ਉੱਥੇ ਜਾ ਕੇ ਮਿਲਦੇ ਆ ਫਿਰ ਉੱਥੇ ਜਾ ਕੇ ਤੁਹਾਨੂੰ ਦੱਸਦੇ ਆ ਵੀ ਗੱਡੀ ਕਿਹੜੀ ਲੈ ਰਹੀ ਆ ਕਿਹੜੀ ਲੈ ਰਹੀ ਆ ਕਿੰਨੇ ਦੀ ਆ ਰਹੀ ਆ ਸਭ ਸਾਰੀਆਂ ਡਿਟੇਲਸ ਜਿੱਦੋਂ ਉੱਥੇ ਜਾ ਕੇ ਤੰਗ ਨਹੀਂ ਕਰਨਾ ਮੰਮਾ ਪਾਪਾ ਓਕੇ ਥੈਂਕ ਯੂ ਕਰ ਦੋ ਸਿਰ ਤੋਂ ਬਾਏ ਬਾਏ ਕਰ ਦੋ ਨਹੀਂ ਮੇਰੀ ਜਾਨ ਆ ਇਹਦੇ ਪੈਰਾਂ ਪਿੱਛੇ ਸਾਨੂੰ ਮਿਲਿਆ ਸਾਰਾ ਕੁਝ ਸੋਹਣੇ ਬਾਹਰ ਆ ਡਰਾਈਵਰ ਮੈਂ ਰੋਕਦਾ ਜਾਨ ਕੀ ਗਿਆ ਤਾਂ ਮੈਂ ਇਹਨੂੰ ਰਾਣੀ ਨੂੰ ਵੀ ਜਾਂਦਾ ਜਿਹਦੇ ਕਰਕੇ ਸਭ ਕੁਝ ਮਿਲਿਆ ਦੋਵੇਂ ਕਰਮਾਂ ਵਾਲੀਆਂ ਦੋਵੇਂ ਕਰਮਾਂ ਵਾਲੀਆਂ ਸਾਡੀਆਂ ਜੀ ਵੀ ਕਰਮਾਂ ਵਾਲੀ ਉਹਦੇ ਵਿੱਚ ਤਾਂ ਜਾਨ ਪਾਪਾ ਕਹਿੰਦੇ ਗੱਡੀ ਟਾਈਟ ਫੀਲ ਹੁੰਦੀ ਏ ਵਾਲੀ ਮੰਦੀਪ ਕਹਿੰਦਾ ਨਾ ਪਾ ਜਾਂਦੀ ਇਹਦੇ ਵਿੱਚ ਗੱਡੀ ਮੈਂ ਹੀ ਪਾਉਂਦੀ ਮੈਂ ਸਿਫਤ ਨਾ ਕਰਿਆ ਕਰਾਂ ਉਹ ਤਾਂ ਭਾਵੇਂ ਆ ਲੈ ਜਾਗਾ ਸਾਰੀ ਗੱਡੀ 'ਚ ਰੇਤਾ ਰੇਤਾ ਖਿਲਾਰ ਦਿੰਦਾ ਏ ਕਿਉਂਕਿ ਉੱਥੇ ਰੇਤਾ 'ਚ ਖੇਡ ਕੇ ਆਂਦਾ ਏ ਇਹ ਤੁਹਾਡੀਆਂ ਨਵੀਆਂ ਸੌਕਸ ਆ ਹੁਣ ਓਕੇ ਵਿਚਾਰੇ ਸਿੱਧੂ ਦਾ ਵੀ ਨੱਕ ਨਹੀਂ ਠੀਕ ਹੋ ਗਿਆ ਮੇਰਾ ਤੇ ਆਪਣਾ ਬੁਰਾ ਹਾਲ ਸਹੀ ਆ ਵਾਕਿਆ ਮੈਂ ਰਾਤ ਥੱਕੀ ਪਈ ਫੇਰ ਅੱਜ ਜੌਬ ਤੋਂ ਨਹੀਂ ਨਹੀਂ ਉਹ ਵੀ ਜਦੋਂ ਤਾਂ ਬਹੁਤ ਘੰਟੇ ਦੀ ਸ਼ਿਫਟ ਲੱਗ ਗਈ ਬਾਬਾ ਲੌਂਗ ਸ਼ਿਫਟ ਲੱਗ ਗਈ ਜਾਂ 2 ਘੰਟਿਆਂ ਦੀ ਹਨਾ ਅੱਜ ਮੈਂ ਸਿਰਫ 2 ਘੰਟੇ ਕੰਮ ਕਰਕੇ ਮੈਂ ਇਹ ਵੀ ਨਹੀਂ ਕਰਨਾ ਸੀ ਕਿਉਂਕਿ ਜੇ ਇਸੇ ਕਰਕੇ ਮੈਂ ਲੇਟ ਹੋਈ ਆ ਮੈਂ ਐਕਚੁਅਲ ਚ ਛੁੱਟੀ ਮੰਗੀ ਸੀ ਅੱਜ ਗੁੱਡ ਗੱਲ ਆ ਵੀ ਜਨ ਇਹ ਮੈਂ ਇਦਾਂ ਨਹੀਂ ਮੈਂ ਸਿੱਕ ਨਹੀਂ ਮਾਰਦੀ ਹੁੰਦੀ ਮੇਰੀ ਇਹ ਚੀਜ਼ ਹੈਗੀ ਕਦੀ ਨਹੀਂ ਮੈਂ ਸਿੱਕ ਮਾਰੀ ਮਤਲਬ ਮੈਂ ਸਮਝਦੀ ਹੁੰਦੀ ਸਿਚੁਏਸ਼ਨ ਜੇ ਮੈਂ ਐਕਚੁਅਲ ਚ ਬਹੁਤ ਜ਼ਿਆਦਾ ਬਿਮਾਰ ਆ ਫਿਰ ਤਾਂ ਹੋਊਗਾ ਬਟ ਮੈਂ ਕਦੀ ਇਦਾਂ ਨਹੀਂ ਬਿਨਾਂ ਰੀਜ਼ਨ ਤੋਂ ਕਦੀ ਅੱਜ ਤੱਕ ਸਿੱਕ ਨਹੀਂ ਹਾਂ ਮੈਂ ਔਖੀ ਸੌਖੀ ਸਟਾਫ ਨਹੀਂ ਹੈਗਾ ਅੱਜ ਵੀ ਮੇਰਾ ਸੇਮ ਸੀ ਮੈਨੂੰ ਸੀ ਕਿ ਮੈਂ ਛੁੱਟੀ ਲੈਣੀ ਆ ਪਰ ਉੱਥੇ ਹੈਗੀ ਸੀ ਇਸ਼ੂ ਥੋੜਾ ਸਟਾਫ ਦਾ ਕਿ ਨਹੀਂ ਕੋਈ ਓਪਨਿੰਗ ਕਰ ਸਕਦਾ ਸੋ ਮੈਨੂੰ ਸਟੋਰ ਓਪਨਿੰਗ ਕਰਨ ਲਈ ਜਾਣਾ ਹੀ ਪਿਆ ਪਰ ਟ੍ਰੈਫਿਕ ਵੀ ਬਹੁਤ ਆ ਨਾ ਆਉਂਦਿਆਂ ਵੀ ਸਾਨੂੰ ਸਣੀ ਬਹੁਤ ਮਿਲਣਾ ਦੇਖਿਓ ਹਨਾ ਸਿਟੀ ਵਾਲੀ ਸਾਈਡ ਨੂੰ ਇਹੀ ਆਹ ਵਾਲੇ ਟਾਈਮ ਤੇ ਈਵਨਿੰਗ ਜਾਂ ਦੁਪਹਿਰ ਤੋਂ ਬਾਅਦ ਹੋ ਹੀ ਜਾਂਦਾ 2 ਵਜੇ ਤੋਂ ਬਾਅਦ ਨਾ ਵੈਸੇ ਵੀ ਫਰਾਈਡੇ ਕੁਝ ਜ਼ਿਆਦਾ ਹੀ ਹੁੰਦਾ ਫਰਾਈਡੇ ਜ਼ਿਆਦਾ
ਆਂਦੇ ਹੋਏ ਵੀ ਪੂਰਾ ਸਟਕ ਹੋਵਾਂਗੇ ਆਪਾਂ ਜਾਂਦੇ ਹੋਏ ਫਿਰ ਵੀ ਠੀਕ ਆ ਆਂਦੇ ਹੋਏ ਜ਼ਿਆਦਾ ਟਾਈਮ ਲੱਗੂਗਾ ਸਾਨੂੰ ਪਗਦੇ ਹੁਣ ਵੀ ਇੱਕ ਹੀ ਉਹੀ ਆਉਂਦਾ ਹੈ ਉਹ ਜਿਹੜਾ ਉਹ ਵੀ ਟਾਈਮ ਹੀ ਜਦੋਂ ਅਸੀਂ $1000 $2000 ਦੀ ਡਾਲਰ ਲੈਣ ਲੱਗੇ ਵੀ ਸੋਚਦੇ ਹਾਂ ਯਾਰ ਸਾਨੂੰ ਇਹ ਵੀ ਅਸੀਂ ਇੰਡੀਆ ਤੋਂ ਪੈਸੇ ਨਾ ਮੰਗਾਈਏ ਵੀ ਅਸੀਂ ਜੇ ਆਏ ਆ ਤੇ ਆਪ ਹਾਰਡ ਵਰਕ ਕਰੀਏ ਜੋ ਵੀ ਕਰਨਾ ਅਸੀਂ ਆਪ ਖੁਦ ਕਰੀਏ ਸਹੀ ਗੱਲ ਹੈ ਅਸੀਂ 2000 ਗੱਡੀ ਲੈਣ ਲੱਗਿਆ ਵੀ ਨਾ ਬੜੀ ਜਣਾ ਸੋਚਦੇ ਹਾਂ ਯਾਰ ਲਈਏ ਜਾਂ ਨਾ ਲਈਏ ਅਸੀਂ ਨਾ ਫੁੱਲ ਫੁੱਲ ਇੰਸ਼ੋਰੈਂਸ ਵੀ ਨਹੀਂ ਭਾਜੀ ਕਰਾਉਂਦੇ ਸੀਗੇ ਜਿੱਦਾਂ ਥਰਡ ਪਾਰਟ ਹੁੰਦੀ ਆ ਅਸੀਂ ਕਹਿਣਾ ਨਹੀਂ ਫੁੱਲ ਇੰਸ਼ੋਰੈਂਸ ਦੀ ਵੀ ਕਿੰਨੀ ਕਿਸ਼ਤ ਜਾਊਗੀ ਜਦੋਂ ਐਜ਼ ਅ ਸਟੂਡੈਂਟ ਆਈ ਸੀਗੀ ਮੈਂ ਵੀ ਤੇ ਉਸ ਟਾਈਮ ਤੇ ਹਨਾ ਕਿੰਨਾ ਸਟਰਗਲ ਸੀਗਾ ਚਲੋ ਉਹੀ ਵੇਲੇ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਦਿਲ ਸਾਫ਼ ਬਾਬੇ ਦੇਵ ਸਿੰਘ ਦੀ ਮਿਹਰ ਨਾਲ ਨੀਤਾਂ ਨੂੰ ਮੁਰਾਦਾਂ ਹੁੰਦੀਆਂ ਕਹਿੰਦੇ ਬੰਦਾ ਆਪਣਾ ਦਿਲ ਨੀਤ ਸਾਫ਼ ਰੱਖ ਕੇ ਚੱਲੇ ਕਦੀ ਕਿਸੇ ਦਾ ਚਲੋ ਮਾੜਾ ਹੋਵੇ ਵੀ ਨਾ ਸਾਡੇ ਹੱਥ ਚਲੋ ਅਸੀਂ ਕੀਤਾ ਵੀ ਨਹੀਂ ਕਦੀ ਤੇ ਜੀ ਸਾਬਤ ਬਾਕੀ ਵਾਹਿਗੁਰੂ ਨੇ ਵੇਖੀ ਤਨ ਤਨ ਬਾਬਾ ਦੀਪ ਸਿੰਘ ਸੱਚੀ ਗੱਲ ਹੈ ਯਾਰ ਵਾਹਿਗੁਰੂ ਨੇ ਸਾਨੂੰ ਦਿੱਤਾ ਇੱਕ ਗੱਲ ਸੁਣ ਇਹਨੂੰ ਮੈਂ ਪਹਿਲਾਂ ਫਿਰ ਮੈਂ ਪ੍ਰੀਅਸ ਲਈ ਗੱਡੀ ਨਹੀਂ ਪਹਿਲਾਂ ਮੈਂ 2-2.5 ਹਜ਼ਾਰ ਦੀ ਗੱਡੀ ਲਈ ਹੈ ਨਾ ਉਹ ਕਿਹੜੀ ਸੀ ਆਪਣੀ ਸ਼ਾਇਦ ਮਿਸ਼ਨ ਪੁੱਛੀ ਦੀ ਉਹ ਵੀ ਠੋਕਤੀ ਸੀ ਨਾ ਕਿਸੇ ਨੇ ਕਿਸੇ ਨੇ ਠੋਕੀ ਰੋਡ ਆਫ ਹੋ ਗਈ ਸੀ ਸਾਡੀ ਤਾਂ ਇੰਸ਼ੋਰੈਂਸ ਵੀ ਨਹੀਂ ਸੀ ਉਹਦੀ ਹਾਂ ਸਾਨੂੰ ਕੁਝ ਨਹੀਂ ਮਿਲਿਆ ਥੋੜਾ ਟਾਈਮ ਰੋਕ ਕੇ ਫਿਰ ਅਸੀਂ ਪ੍ਰੀਅਸ ਲਈ ਤੁਸੀਂ ਪ੍ਰੀਅਸ ਲਈ ਸੀ ਮੈਂ ਟਿੱਡਾ ਲਈ ਉਦੋਂ ਨਿਸ਼ਾਨ ਦਿੱਤਾ ਇਹਨੇ ਟਿੱਡਾ ਲਈ ਇਹਨੇ ਮੈਡਮ ਨੇ ਫਿਰ ਥੋੜਾ ਥੋੜਾ ਸਟੈਪ ਬਾਈ ਸਟੈਪ ਅਸੀਂ ਹਾਰਡ ਵਰਕ ਜੋ ਜੋ ਕਰਦੇ ਰਹੇ ਉਸ ਬਾਅਦ ਚ ਥੋੜਾ ਜਿਹਾ ਸਹੀ ਹੁੰਦਾ ਗਿਆ ਸਿਸਟਮ ਹਾਂ ਫਿਰ ਮੈਨੂੰ ਲੱਗਦਾ 2-3 ਹਫ਼ਤੇ ਰੱਖੀ ਗੱਡੀ ਮੈਂ ਥੋੜਾ ਟਾਈਮ ਹੀ ਰੱਖੀ ਮੈਡਮ ਕਹਿੰਦੀ ਵੀ ਮੈਂ ਫਿਰ ਬੀਮਰ ਲੈਣੀ ਫਿਰ ਅਸੀਂ ਬੀਮਰ ਲਈ ਫਿਰ ਆਪਾਂ ਇੰਡੀਆ ਨਿਊ ਕਢਾਈ ਫਿਰ ਇੰਡੀਆ ਲੈ ਕੇ ਦਿੱਤੀ ਹਾਂ ਫਿਰ ਸਕਾਰਪੀਓ ਇੰਡੀਆ ਲਈ ਸੀਗੇ ਹਾਂ ਉਹਦਾ ਚਲੋ ਤੁਸੀਂ ਮੈਨੂੰ ਗਿਫਟ ਕੀਤਾ ਉਹ ਵੀ ਆ ਉਹ ਭਾਜੀ ਉਹਨਾਂ ਨੂੰ ਗਿਫਟ ਸੀਗਾ ਇਹ ਕਹਿੰਦੇ ਮੈਂ ਸੋ ਕਹਿੰਦਾ ਵੀ ਛੋਟੀ ਗੱਡੀ ਲੈ ਲਈਏ ਪਰ ਮੈਂ ਨਹੀਂ ਹੈਗੀ ਉਹ ਹੱਕ ਚ ਭਾਬੀ ਮੇਰੇ ਨਾਲ ਜਦੋਂ ਸਨੀ ਕਹਿੰਦਾ ਛੋਟੀ ਕਰਵਾ ਲਾ ਫਿਰ ਮੈਂ ਕਿਹਾ ਨਹੀਂ ਸਕਾਰਪੀਓ ਲੈਣੀ ਨਵੀਂ ਆਈ ਸੇਮ ਸੇਮ ਮੇਰਾ ਇੱਥੇ ਵੀ ਆ ਜਿੱਦਾਂ ਸਾਨੂੰ ਅਸੀਂ ਇਹਨੂੰ ਹੋਰ ਵੀ ਪਸੰਦ ਸੀ ਗੱਡੀਆਂ ਸਾਨੂੰ ਸੀਗਾ ਕਿ ਅਸੀਂ ਬੁੱਕ ਕਰਾਉਣ ਗਏ ਹਾਂ ਕੁਝ ਹੋਰ ਹਾਂ ਬਟ ਇਹ ਫਿਰ ਸਾਡੇ ਜਾਂ ਮੈਨੂੰ ਰੈਂਗਲਰ ਸੀਗੀ ਕਿ ਮੈਂ ਰੈਂਗਲਰ ਅਸੀਂ ਲੈਣੀ ਆ ਬਟ ਸਾਨੂੰ ਪਤਾ ਲੱਗਾ ਵੀ ਸਾਡੇ ਦੋਨੇ ਬ੍ਰਦਰ ਵੀ ਹੁੰਦੇ ਪਏ ਆ ਵੀ ਉਧਰ ਹੀ ਸਾਨੂੰ ਗੁੱਡ ਨਿਊਜ਼ ਮਿਲ ਗਈ ਤਾਂ ਫਿਰ ਅਸੀਂ ਪਲਾਨ ਚੇਂਜ ਕੀਤਾ ਸੀ ਵੀ ਕਿਉਂ ਨਾ ਆਪਾਂ ਇੱਕੋ ਗੱਡੀ 'ਚ ਜਦੋਂ ਘੁੰਮਣ ਫਿਰਨ ਜਾਣਾ ਫਿਰ ਅਸੀਂ 7-seater ਫਿਰ ਸਾਨੂੰ ਇਹ ਥੋੜਾ ਚਲੋ ਅੱਗੇ ਫੈਮਿਲੀ ਵੀ ਆਊਗੀ ਇੰਡੀਆ ਤੋਂ ਸਾਡੀ ਫੈਮਿਲੀ ਵੀ ਆਊਗੀ ਫਿਰ ਔਖਾ ਮਜ਼ਾ ਨਹੀਂ ਆਉਂਦਾ ਸੀਗਾ ਅਸੀਂ 2-2 ਗੱਡੀਆਂ ਚੱਕ ਕੇ ਜਾਣਾ ਇੱਕ ਬੰਦਾ ਬਚ ਜਾਂਦਾ ਸੀ ਬੈਠਣ ਤੋਂ ਫਿਰ ਇੱਕ ਸਾਡੀ ਸੀਟ ਤੇ ਆਵੇ ਸਾਡਾ ਜਨਾਬ ਇਹ ਗੋਦੀ 'ਚ ਬਿਠਾ ਨਹੀਂ ਸਕਦੇ ਸੀ ਸੋ ਫਾਈਨਲੀ ਅਸੀਂ ਪਹੁੰਚ ਗਏ ਗਏ ਆ ਸੰਧੂਆਂ ਦੇ ਮੁੰਡੇ ਆਪਣੀ ਸੱਚ ਇੱਧਰ ਮੈਂ ਤਾਂ ਗਲਤੀ ਕਰ ਅੱਛਾ ਆਪਣਾ ਆਪਾਂ ਫੋਨ ਦਾ ਅੱਛਾ ਸੇਮ ਹੀ ਆ ਓਕੇ ਓਕੇ ਅੱਛਾ ਅੱਛਾ ਠੀਕ ਆ ਜਾਨ ਹੈਪੀ ਆ ਜਾਨ ਵਿਚਾਰੀ ਹਾਏ ਟਾਈਟ ਹੋ ਗਈ ਆ ਨੀਦੋਂ ਲੱਗ ਗਈ ਪੁੱਤ ਨੂੰ ਇਤੋਂ ਨੂੰ ਇਤੋਂ ਪੁੱਤ ਨੀਨੋ ਨੀ ਗਾ ਨੀ ਬੁੱਤੀ ਇਹਨਾਂ ਨਾਲ ਗੱਲਾਂ ਕਰਦੇ ਹੋਣੀ ਹਾਂ ਉਹ ਫਿਰ ਉਹਦਾ ਟਾਈਮ ਸੀ ਨਾ ਦੁਪਹਿਰ ਦਾ ਚਲ ਓਕੇ ਬੱਤੀਆ ਆ ਜਾ ਸੋਹਣਿਆ ਕੀ ਕਹਿੰਦੇ ਪੈਰਾਂ ਪਿੱਛੇ ਆਪਾਂ ਗੱਡੀ ਲੈ ਨਾ ਆਏ ਆ ਮੇਰੇ ਪੁੱਤ ਦੇ ਇਹ ਮੇਰੀ ਜਾਨ ਆ ਸੋਹਣੀ ਪੈਰੀ ਕਿਊਟ ਹੋ ਜੀ ਕਿੱਦਾਂ ਫਿਰ ਭਾਜੀ ਖੁਸ਼ ਜੀ ਗੁੱਡ ਪਪੀ ਬਹੁਤ ਵਾ ਬੜੇ ਖੁਸ਼ ਇਹ ਉਹਦੇ ਆਪਣੇ ਮੇਰੇ ਦੋਸਤ ਦੇ ਕਿਉਂ ਤੇ ਮੈਨੂੰ ਲੈ ਕੇ ਦਿੱਤੀ ਆ ਕਹਿੰਦੇ ਉਹ ਖੜੀ ਆਪਣੀ ਜਨਤਾ ਮੈਂ ਕਹਿੰਦਾ ਇੱਕ ਗੱਡੀ ਲੈਣਾ ਦੋ ਗੱਡੀਆਂ ਭਰ ਕੇ ਆਇਆ ਟੱਬਰ ਸਾਡਾ ਪੂਰਾ ਜਾਣ ਵਾਲ ਵੂਲ ਖਿਲਾਰ ਵੀ ਆਈ ਜਾਣ ਫੋਟੋ ਨੀ ਕਰਾਉਣੀ ਉਹ ਕੱਪੜਾ ਪੈ ਰਿਹਾ ਗੱਡੀ ਤੇ ਜਾਣ ਚੱਲ ਆ ਮੇਰਾ ਪੁੱਤ ਮੈਂ ਸੋਹਣਾ ਬਾਊ ਬਣਾਵਾਂ ਤੈਨੂੰ ਜਾਣ ਸਾਡੀ ਨੇ ਵਾਲ ਵੂਲ ਪਹਿਲੇ ਖਿਲਾਰ ਲਏ ਓਏ ਸੋਹਣੇ ਬਹੁਤ ਜ਼ਿਆਦਾ ਰੈਡੀ ਹੈ ਨਾ ਸਾਡੇ ਤੋਂ ਬਾਅਦ ਹੀ ਆਹ ਕਿਸੇ ਹੋਰ ਦੀ ਵੀ ਰੈਡੀ ਹੋ ਗਈ ਨਾਲ ਹੀ ਹੈ ਨਾ ਦੋ ਲਾਈਨ ਸਿਰ ਲਾ ਦਿੱਤੀ ਉਹ ਨੰਬਰ ਪਹਿਲੇ ਤੇ ਸਾਡੀ ਟਰਨ ਆ ਕਿਹੜੀ ਆ ਹੁਣ ਫਿਰ ਨਹੀਂ ਅਜੇ ਕੱਪੜਾ ਲਾ ਲੈਣ ਦੋ ਯਾਰ
हां जी हां कपड़ा ला लिए 3 2 1 थैंक यू सो मच जीपी पाजी थैंक यू सो मच जान दा मुंह मिठा जमी रसगुल्ले सॉरी कैमरा मैन माड़ा सिफ्त नू कराओ जान जान कि भाजी उन्होंने करा दो हेलो जी पता मिठा फिर सारे लग जूगा ना फिर मैं खिला दूंगा तुम ठीक है मैं मेक कर बस पता सारा सिर्फ मिठा मिठा लग रहा है कि टोपी लगी अपने वाला रंग मेक करो चलो सारे कपड़े खराब हो जाओगे ना चाचू जी इशू नहीं होगी जान जान गड्डी से ना सुट्टी पत्थर गुलाब जामुन भाजी भी चेकअप कर रहे हैं बड़े लेवल पे वीरे का बहुत थैंक यू आदा करके वीरे ने बहुत अपन की सनी चलो लवो इंस्ट्रक्शन अगे गड्डी स्टार्ट करनी पड़नी मेरे गड्डी स्टार्ट करे तीन सैटिंग रख रहे हैं तीन जने होंगे हाँ जी मेरी एक नंबर मैं हाँ जी नैक्सट टाइम तुम एक जोड़ा नंबर भी हाँ जी हाँ जी तो जे प्लस माइनस आई ब्राइटनेस सैटिंग वास्ते दोवें स्क्रीन ने बोलना अपना तो इतों की नपूंगे तो टेल गेट खुल जूगा बाकी कॉफी कप आ ये ऑन करने वास्ते पहला टॉप लैफ्ट यूज करो टॉप हाँ जी नील मंदीर फोन करा के
ਆ ਦੇਖੋ ਇੱਥੇ ਤੁਹਾਡੇ ਚਾਰ ਲਾਈਨਾਂ ਆ ਗਈਆਂ ਨਾ ਹਾਂਜੀ ਹਾਂਜੀ ਇੱਕ ਲਾਈਨ ਦਾ ਮਤਲਬ ਆ ਇੱਕ ਕਾਰ ਦਾ ਡਿਸਟੈਂਸ ਹਾਂਜੀ ਤੇ ਚਾਰਾਂ ਦਾ ਮਤਲਬ ਆ ਚਾਰ ਕਾਰਾਂ ਦਾ ਡਿਸਟੈਂਸ ਜੇ ਤੁਸੀਂ ਹੁਣ 100 ਦੀ ਸਪੀਡ ਤੇ ਆਪਣਾ ਅਡੈਪਟਿਵ ਕਰੂਜ਼ ਕੰਟਰੋਲ ਆਨ ਕਰ ਦੋ ਮਤਲਬ ਤੁਹਾਡੀ ਗੱਡੀ ਅੱਗੇ ਜਾ ਰਹੀ ਆ ਇਹ ਆਪਣੇ ਆਪ ਕੰਟਰੋਲ ਕਰੀ ਜਾਂਦੇ ਜਦੋਂ ਗੱਡੀ ਹਾਂਜੀ ਹਾਂਜੀ ਤੇ ਹਾਂਜੀ ਤੇ ਇਹਨੇ ਚਾਰਾਂ ਗੱਡੀਆਂ ਦਾ ਡਿਸਟੈਂਸ ਰੱਖਣਾ ਹੀ ਰੱਖਣਾ ਤੇ ਜੇ ਤਾਂ ਉਹ ਮਤਲਬ ਜੀ ਵਧਾਈਆਂ ਬਹੁਤ ਬਹੁਤ ਜੀ ਤੁਹਾਨੂੰ ਬਹੁਤ ਬਹੁਤ ਵਧਾਈਆਂ ਤੁਹਾਨੂੰ ਹਾਂਜੀ ਹਾਂ ਵਿਖਾਉਣੀ ਤੁਹਾਨੂੰ ਮੈਂ सिंगर बंदा बिमार हो गया अनिल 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 इथे तू एक गाना बोल के जाना है तेरा गाना बनता इथे सारा काम इधर फिनिश हो लैंदे इन्हां दी समझ समझ अनिल अहि एजेंसी तो गड्डी बाहर उदो कढ़नी है जो तैं गाना सुनाता ठीक है चल तू बंदे वेले हो लैंदे फिर सारे फिर ना ਹੋਰ ਕੀ ਹਾਲ ਚਾਲ ਜੀ ਵਧੀਆ ਸਿਹਤ ਤੁਹਾਨੂੰ ਬਹੁਤ ਬਹੁਤ ਵਧਾਈ ਹਾਂਜੀ ਬਹੁਤ ਬਹੁਤ ਤੁਹਾਨੂੰ ਵਧਾਈਆਂ ਨਹੀਂ ਨਹੀਂ ਇਧਰ ਨਾ ਨਾਪਾ ਨਾਪਾ ਸ਼ਾਟ ਕਰ ਇਹਨੂੰ ਬੰਦ ਕਰ ਲਾ ਉਹਨੂੰ ਨਾਪਾ ਇਹਨੂੰ ਨਾਪਾ ਇਹਨੂੰ ਨਾਪਾ ਆ ਕੀ ਚੀਜ਼ ਆ ਟੋਪ ਆਪਣਾ ਇਹ ਦੋ ਬਾਤ ਇੱਥੇ ਭਾਈ ਤੁਹਾਡੀ ਇਲੈਕਟ੍ਰੋਨਿਕ ਜਿਹੜੇ ਸੈਸ਼ਨ ਲੈਣੇ ਨੂੰ ਆਇਆ ਹਣਾ ਮੇਰਾ ਕਦੀ ਨਹੀਂ ਸਹੀ ਲੱਗ ਪਾਇਆ ਮੇਰੇ ਕੋਲ ਇਹਦੀ सनी इदा सनी इदा इन्हे जी खुश हो गए जी हूं घरे जाके खेडी जाई सनी हूं घरे जाके यही चीजा करी जाई लत मार मार के देख लक्षण नहीं करता देख लक्षण करता दे बेइज्जती करवा दे जो आ व्लॉग च पाना ही चल हम लास्ट ट्राई है ये एक्टिंग करूंगा एक्टिंग कोहे हो बाबा जी सच्चे पातशाह दी मेहर करके सारा कुछ सानू मिलिया वा ਇਥੇ ਰੱਖੀ ਬਤ ਅੱਗੇ ਤੇਰੀ ਕਿਰਪਾ ਨਾਲ ਗੱਡੀ ਆਈ ਆ ਚੱਲ ਜਾ ਹੁਣ ਆਪਣੀ ਸੀਟ ਤੇ ਬੈਠੋ ਤੁਸੀਂ ਜਾ ਕੇ ਆਹ ਦੋ ਦੋ ਬਤਰੀ ਆਪਣੀ ਸੀਟ ਤੇ ਟ੍ਰਾਂਸਫਰ ਹੋ ਗਈ ਆ ਆਹੋ ਮੈਂ ਸਾਡੀ ਗੱਲ ਦੇ ਪਿੱਛੇ ਤੇ ਫੋਟੋ ਵੀ ਦਿੱਤੇ ਕਿ ਨਵੀਂ ਨਹੀਂ ਨਹੀਂ ਵੀ ਉਹ ਚਾਇਆ ਕੋਈ ਗੱਲ ਨਹੀਂ ਜਨਾਬ ਕੋਈ ਗੱਲ ਨਹੀਂ ਕਰ ਲਓ ਹੋਰ ਬਾਬਾ ਜੀ ਦੀ ਮਿਹਰ ਨਾਲ ਸਾਨੂੰ ਫਿਰ ਤੋਂ ਮਿਲ ਕੇ ਹੁਣ ਅਸੀਂ ਜਾ ਰਹੇ ਹਾਂ ਗੁਰੂ ਘਰੇ ਸ਼ੁਕਰਾਨਾ ਕਰਨ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ अगले कैमरे भी होंगी जो अगो कोई चीज चूज आंदी होगी अच्छा फ्रंट कैमरा भी है बड़ा टाइम लग जाना यार अपा मिनट प्लस लगन दे
ਤੇ ਦੂਜੀ ਮਿੱਠੀ ਕਰ ਦੋ ਮਾਂ ਨੂੰ ਇੱਕ ਡੱਬਾ ਕਿੱਥੇ ਗਿਆ ਇੱਕ ਘਰੇ ਆ ਇੱਕ ਆਪਾਂ ਬਾਬਾ ਜੀ ਵਾਸਤੇ ਲਿਆਂਦਾ ਸੀ ਅਗਲੀ ਸੀਟ ਸੁੱਟਤੀ ਉਹ ਪਿੱਛੋਂ ਉਹਨਾਂ ਤੁਹਾਨੂੰ ਸਮਝਾਇਆ ਸੀ ਸਨੀ ਹੈ ਕੀ ਪੁੱਤ ਜਾਣਾ ਨਹੀਂ ਪੁੱਤ ਤੁਸੀਂ ਨਹੀਂ ਉੱਥੇ ਬਹਿ ਸਕਦੇ ਇੰਡੀਆ ਥੋੜੀ ਹੈ ਤੁਸੀਂ ਆਪਣੀ ਸੀਟ ਤੇ ਬੈਠਣਾ ਅੱਗੇ ਜਾ ਕੇ ਆ ਚੁੱਕ ਦੋ ਭਾਜੀ ਦੂਜੀ ਵਾਲੀ ਤਾਂ ਮੇਰੀ ਜਾਨ ਨੂੰ ਵੀ ਸਾਰਾ ਪਤਾ ਹੀ ਵਾਹਿਗੁਰੂ ਜੀ ਸਾਰਾ ਟੱਬਰ ਤੇ ਚਵਾਈ ਲਈ ਖੜਾ ਬੋਲੇ ਬੋਲੇ ਓਏ ਅੱਛਾ ਯਾਰ ਤੂੰ ਇੰਡੀਆ ਦਾ ਦੇ ਤੇ ਮੈਨੂੰ ਨਿਊਜ਼ੀਲੈਂਡ ਦੇ ਕਿੰਨੇ ਪੜਾ ਵਾਹਿਗੁਰੂ ਜੀ ਹਮੇਸ਼ਾ ਤਰੱਕੀਆਂ ਬਖਸ਼ੇ ਸਾਰਿਆਂ ਨੂੰ।